ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਤੋਂ ਸਵਾਗਤ ਹੈ ਅਤੇ ਹੁਣ ਰੁੱਕ ਕਰਦੇ ਹਾਂ ਅਗਲੀ ਖਬਰ ਵੱਲ। ਫੇਸਬੁੱਕ ਡਾਟਾ ਲੀਕ ਦਾ ਮਾਮਲਾ ਗਰਮਾਉਂਦਾ ਜਾ ਰਿਹਾ। ਇਸੇ ਵਿਵਾਦ ਦੇ ਵਿੱਚ ਫੇਸਬੁੱਕ ਦੇ CEO ਮਾਰਕ ਜ਼ੁਕਰਬਰਗ ਨੇ ਆਪਣੀ ਚੁੱਪੀ ਤੋੜੀ ਹੈ। ਉਸਨੇ ਮੁੱਦੇ ਨੂੰ ਲੈ ਕੇ ਫੇਸਬੁੱਕ 'ਤੇ ਪੋਸਟ ਲਿਖਿਆ। ਜ਼ੁਕਰਬਰਗ ਨੇ ਲਿਖਿਆ ਕਿ ਅਸੀਂ ਆਪਣੀ ਗਲਤੀ ਕਬੂਲੀ ਹੈ ਅਤੇ ਕੰਪਨੀ ਇਸ ਮਾਮਲੇ ਵਿੱਚ ਅਜੇ ਤੱਕ ਕੋਈ ਕਦਮ ਚੁੱਕੇ ਹਨ ਅਤੇ ਅੱਗੇ ਵੀ ਕੜੇ ਕਦਮ ਚੁੱਕ ਸਕਦੀ ਹੈ। ਉਹਨਾਂ ਕਿਹਾ ਕਿ ਅਸੀਂ ਮੰਨਦੇ ਹਾਂ ਕਿ ਲੋਕਾਂ ਦਾ ਡਾਟਾ ਸੁਰੱਖਿਅਤ ਰੱਖਣਾ ਸਾਡੀ ਜ਼ਿੰਮੇਵਾਰੀ ਹੈ। ਜੇਕਰ ਅਸੀਂ ਇਸ ਵਿੱਚ ਫੇਲ ਹੁੰਦੇ ਹਾਂ ਤਾਂ ਇਹ ਸਾਡੀ ਗਲਤੀ ਹੈ। ਮਾਰਕ ਨੇ ਕਿਹਾ ਕਿ ਸਾਡੇ ਕੋਲੋਂ ਕਈ ਗਲਤੀਆਂ ਹੋਈਆਂ ਨੇ ਲੇਕਿਨ ਇਸ ਨੂੰ ਸੁਧਾਰਨ ਅਤੇ ਕੰਮ ਕੀਤਾ ਜਾ ਰਿਹਾ। ਮਾਰਕ ਨੇ ਲਿਖਿਆ ਕਿ ਫੇਸਬੁੱਕ ਨੂੰ ਮੈਂ ਸ਼ੁਰੂ ਕੀਤਾ ਸੀ, ਇਸਦੇ ਲਈ ਜੇਕਰ ਕੁਝ ਵੀ ਹੁੰਦਾ ਤਾਂ ਇਸ ਦੀ ਜ਼ਿੰਮੇਵਾਰੀ ਮੇਰੀ ਹੀ ਹੈ। ਅਸੀਂ ਆਪਣੀਆਂ ਗਲਤੀਆਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਅਸੀਂ ਇੱਕ ਵਾਰ ਫਿਰ ਆਪਦਾ ਭਰੋਸਾ ਜਿੱਤਾਂਗੇ। ਨਾਲ ਹੀ ਜ਼ੁਕਰਬਰਗ ਨੇ ਕਿਹਾ ਕਿ 2007 ਵਿੱਚ ਵੀ ਉਹਨਾਂ ਨੇ ਫੇਸਬੁੱਕ 'ਤੇ ਕਈ ਨਵੀਆਂ ਚੀਜ਼ਾਂ ਅਪਡੇਟ ਕੀਤੀਆਂ ਸੀ, ਜਿਸ ਵਿੱਚ ਜਨਮਦਿਨ, ਐਡਰੈਸ ਬੁੱਕ, ਮੈਪਸ ਜਿਹੀ ਕਈ ਐਪਸ ਸ਼ਾਮਿਲ ਸਨ। ਇਸ ਦੇ ਜ਼ਰੀਏ ਯੂਜ਼ਰਸ ਦੇ ਦੋਸਤ ਕੌਣ ਹਨ ਜਿਹੀ ਜਾਣਕਾਰੀਆਂ ਹਾਸਿਲ ਕੀਤੀਆਂ ਗਈਆਂ ਸਨ। 2013 ਵਿੱਚ ਕੈਂਬਰਿਜ ਯੂਨੀਵਰਸਿਟੀ ਦੇ ਰਿਸਰਚ ਅਲੈਗਜ਼ੈਂਡਰ ਨੇ ਇੱਕ ਪਰਸਨਲ ਕੁਇਜ਼ ਐਪ ਬਣਾਇਆ ਸੀ ਜਿਸ ਨੂੰ ਕਰੀਬ 3 ਲੱਖ ਲੋਕਾਂ ਨੇ ਇੰਸਟਾਲ ਕੀਤਾ ਸੀ। ਇਸ ਵਿੱਚ ਕੁਝ ਪਰਸਨਲ ਡਾਟਾ ਵੀ ਮੰਗਿਆ ਗਿਆ ਸੀ। ਇਸ ਨਾਲ ਸਿਰਫ ਉਹਨਾਂ 3 ਖਾਸ ਲੋਕਾਂ ਦਾ ਡਾਟਾ ਹੀ ਸ਼ੇਅਰ ਨਹੀਂ ਹੋਇਆ ਬਲਕਿ ਅੱਗੇ ਉਹਨਾਂ ਦੇ ਦੋਸਤਾਂ ਦਾ ਡਾਟਾ ਵੀ ਸ਼ੇਅਰ ਹੋ ਗਿਆ। ਜ਼ੁਕਰਬਰਗ ਨੇ ਆਪਣੇ ਪੋਸਟ ਵਿੱਚ ਲਿਖਿਆ ਕਿ ਪਿਛਲੇ ਹਫ਼ਤੇ ਵਿੱਚ ਸਾਨੂੰ ਪਤਾ ਲੱਗਾ ਕਿ ਕੰਪਨੀ ਨੇ ਯੂਜ਼ਰਸ ਦਾ ਡਾਟਾ ਡਿਲੀਟ ਨਹੀਂ ਕੀਤਾ ਅਤੇ ਜਿਸ ਤੋਂ ਬਾਅਦ ਅਸੀਂ ਉਹਨਾਂ ਨਾਲ ਸਾਡੀ ਸਰਵਿਸ ਨੂੰ ਯੂਜ਼ ਕਰਨ ਤੋਂ ਬੈਨ ਕਰ ਦਿੱਤਾ। ਫਰਾਂਸ ਦੇ ਸਾਬਕਾ ਰਾਸ਼ਟਰਪਤੀ ਨਿਕੋਲਸ ਸਰਕੋਜੀ ਨੂੰ ਪੁਲਿਸ ਹਿਰਾਸਤ ਤੋਂ ਛੱਡ ਦਿੱਤਾ ਗਿਆ। ਸਰਕੋਜੀ ਨੂੰ ਸਾਲ 2007 ਵਿੱਚ ਰਾਸ਼ਟਰਪਤੀ ਚੋਣ ਮੁਹਿੰਮ ਵਿੱਚ ਲੀਬੀਆ ਦੇ ਸਾਬਕਾ ਤਾਨਾਸ਼ਾਹ ਮੁਅੱਤਲ ਗਦਾਫੀ ਕੋਲੋਂ ਪੈਸੇ ਲੈਣ ਦੇ ਦੋਸ਼ ਵਿੱਚ ਪੁੱਛਗਿੱਛ ਦੇ ਲਈ ਪੁਲਿਸ ਨੇ ਹਿਰਾਸਤ ਵਿੱਚ ਲਿਆ ਸੀ ਅਤੇ 2 ਦਿਨ ਦੀ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਛੱਡਿਆ ਗਿਆ। ਮੰਗਲਵਾਰ ਨੂੰ ਪੁਲਿਸ ਨੇ ਸਰਕੋਜੀ ਨੂੰ ਤਲਬ ਕੀਤਾ ਸੀ ਅਤੇ 2007 ਰਾਸ਼ਟਰਪਤੀ ਚੋਣ ਮੁਹਿੰਮ ਵਿੱਚ ਪੈਸੇ ਮਿਲਣ ਦੇ ਮਾਮਲੇ ਵਿੱਚ ਪੁਲਿਸ ਉਹਨਾਂ ਕੋਲੋਂ ਪੁੱਛਗਿੱਛ ਕਰ ਰਹੀ ਸੀ ਅਤੇ ਇਸ ਮਾਮਲੇ ਵਿੱਚ ਜਾਂਚ ਅਪ੍ਰੈਲ 2013 ਨੂੰ ਸ਼ੁਰੂ ਹੋ ਗਈ ਸੀ ਲੇਕਿਨ ਇਹ ਪਹਿਲੀ ਵਾਰ ਹੈ ਕਿ ਸਰਕੋਜੀ ਕੋਲੋਂ ਪੁੱਛਗਿੱਛ ਕੀਤੀ ਗਈ ਹੈ। ਸੂਤਰ ਨੇ ਦੱਸਿਆ ਕਿ ਸਰਕੋਜੀ ਨੇ ਰਾਸ਼ਟਰਪਤੀ ਰਹਿਣ ਦੌਰਾਨ ਮੰਤਰੀ ਰਹੇ ਬ੍ਰਿਸ ਕੋਲੋਂ ਜਾਂਚ ਦੇ ਤਹਿਤ ਮੰਗਲਵਾਰ ਨੂੰ ਪੁੱਛਗਿੱਛ ਕੀਤੀ ਸੀ। ਗੌਰਤਲਬ ਹੈ ਕਿ ਪਿਛਲੇ ਸਾਲ ਨਵੰਬਰ ਵਿੱਚ ਫਰਾਂਸੀਸੀ ਮੂਲ ਦੇ ਲੀਬੀਆਈ ਕਾਰੋਬਾਰੀ ਜੈਦ ਤਕੀਦੀਨ ਨੇ ਲੀਬੀਆ ਦੇ ਨੇਤਾ ਕੋਲੋਂ ਮਿਲੇ ਨੋਟਾਂ ਨਾਲ ਭਰੇ 3 ਸੂਟਕੇਸ ਸਰਕੋਜੀ ਦੇ ਚੋਣ ਪ੍ਰਚਾਰ ਦੇ ਲਈ ਚੰਦੇ ਦੇ ਤੌਰ 'ਤੇ ਦੇਣ ਦੀ ਗੱਲ ਸਵੀਕਾਰੀ ਸੀ ਅਤੇ ਸਰਕੋਜੀ ਨੂੰ ਹਿਰਾਸਤ ਵਿੱਚ ਲਏ ਜਾਣ ਦੀ ਗੱਲ ਸਭ ਤੋਂ ਪਹਿਲਾਂ ਖੋਜੀ ਵੈਬਸਾਈਟ ਮੀਡੀਆ ਪਾਰਟ ਅਤੇ ਫਰਾਂਸੀਸੀ ਦੈਨਿਕ ਲੀ ਮੋਂਡੇ ਨੇ ਛਾਪੀ ਸੀ ਅਤੇ ਇਸ ਤੋਂ ਕੁਝ ਹਫ਼ਤੇ ਪਹਿਲਾਂ ਉਹਨਾਂ ਨੇ ਸਾਬਕਾ ਸਹਿਯੋਗੀ ਅਲੈਗਜ਼ਾਂਡਰ ਜੌਰੀ ਨੂੰ ਲੰਡਨ ਵਿੱਚ ਕਾਬੂ ਕੀਤਾ ਸੀ, ਹਾਲਾਂਕਿ ਬਾਅਦ ਵਿੱਚ ਉਹਨਾਂ ਨੂੰ ਜ਼ਮਾਨਤ 'ਤੇ ਰਿਹਾਅ ਕਰ ਦਿੱਤਾ ਗਿਆ ਸੀ। ਦੱਖਣੀ ਕੋਰੀਆ ਦੀ ਸਰਕਾਰ ਨੇ ਸਾਬਕਾ ਰਾਸ਼ਟਰਪਤੀ ਲੀ ਮਯੂੰਗ ਬਕ ਖਿਲਾਫ਼ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ। ਲੀ ਭ੍ਰਿਸ਼ਟਾਚਾਰ ਦੇ ਮਾਮਲਿਆਂ ਵਿੱਚ ਸ਼ਾਮਿਲ ਪਾਏ ਗਏ ਸਨ। ਇਹ ਫੈਸਲਾ ਦੱਖਣ ਕੋਰੀਆ ਦੀ ਇੱਕ ਅਦਾਲਤ ਨੇ ਕੀਤਾ। ਦੱਸ ਦਈਏ ਕਿ 1 ਦਿਨ ਪਹਿਲਾਂ ਉਹਨਾਂ ਤੋਂ ਅਧਿਕਾਰੀਆਂ ਨੇ ਇਸ ਮਾਮਲੇ ਵਿੱਚ ਪੁੱਛਗਿੱਛ ਕੀਤੀ ਸੀ ਅਤੇ ਜਿਸ ਤੋਂ ਬਾਅਦ ਇਸ ਗੱਲ ਦੀ ਪੁਸ਼ਟੀ ਹੋਈ ਸੀ ਕਿ 76 ਸਾਲਾ ਸਾਬਕਾ ਰਾਸ਼ਟਰਪਤੀ ਕਈ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਿਲ ਸਨ। ਲੀ 2018 ਤੋਂ 2013 ਵਿਚਾਲੇ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਅਹੁਦੇ 'ਤੇ ਰਹੇ ਸਨ ਅਤੇ ਸਾਬਕਾ ਰਾਸ਼ਟਰਪਤੀ ਖਿਲਾਫ਼ ਦਰਜਨਾਂ ਅਪਰਾਧਿਕ ਮਾਮਲੇ ਦਰਜ ਹਨ। ਉਹਨਾਂ ਖਿਲਾਫ਼ ਕੁਝ ਮਾਮਲਿਆਂ ਵਿੱਚ ਨਿਆਂਇਕ ਜਾਂਚ ਚੱਲ ਰਹੀ ਹੈ। ਉਹਨਾਂ 'ਤੇ ਲੱਖਾਂ ਡਾਲਰਾਂ ਦੇ ਭ੍ਰਿਸ਼ਟਾਚਾਰ ਦਾ ਦੋਸ਼ ਹੈ। ਸੀਰੀਆ ਵਿੱਚ ਅੱਤਵਾਦੀਆਂ ਨੇ ਇੱਕ ਸਮਝੌਤੇ ਦੇ ਤਹਿਤ ਆਪਣੇ 5 ਸਾਥੀਆਂ ਦੀ ਰਿਹਾਈ ਦੇ ਬਦਲੇ ਅੱਜ 13 ਫੌਜੀਆਂ ਨੂੰ ਰਿਹਾਅ ਕਰ ਦਿੱਤਾ। ਹਿਜਬੁੱਲਾ ਦੀ ਇੱਕ ਮੀਡੀਆ ਯੂਨਿਟ ਨੇ ਦੱਸਿਆ ਕਿ ਕੋਤਾ ਦੇ ਹਰਾਸਤਾ ਸ਼ਹਿਰ ਵਿੱਚ ਹੋਏ ਸਮਝੌਤੇ ਦੇ ਪਹਿਲੇ ਪੜਾਅ ਦੇ ਤਹਿਤ 13 ਫੌਜੀਆਂ ਨੂੰ ਰਿਹਾਅ ਕੀਤਾ ਗਿਆ ਸੀ। ਉਹਨਾਂ ਨੇ ਦੱਸਿਆ ਕਿ ਇਸ ਫੈਸਲੇ ਦੇ ਤਹਿਤ ਅਹਰਾਰ ਵਿੱਚ ਅਲ ਸ਼ਾਮ ਦੇ 1500 ਲੜਾਕੇ ਅਤੇ ਉਹਨਾਂ ਦੇ ਪਰਿਵਾਰ ਨੂੰ 6000 ਮੈਂਬਰ ਅੱਜ ਸ਼ਹਿਰ ਛੱਡਣਗੇ। ਪੂਰਬੀ ਕੋਤਾ ਦੇ ਲੜਾਕਿਆਂ ਦੇ ਸ਼ਹਿਰ ਖਾਲੀ ਕਰਾਉਣ ਨਾਲ ਸੰਬੰਧਿਤ ਇਹ ਪਹਿਲਾ ਸਮਝੌਤਾ। ਸੋਮਾਲੀਆ ਦੀ ਰਾਜਧਾਨੀ ਵਿੱਚ ਅੱਜ ਇੱਕ ਹੋਟਲ ਦੇ ਬਾਹਰ ਹੋਏ ਬੰਬ ਧਮਾਕੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ ਅਤੇ 5 ਹੋਰ ਜ਼ਖਮੀ ਹੋ ਗਏ ਨੇ। ਪੁਲਿਸ ਨੇ ਦੱਸਿਆ ਕਿ ਧਮਾਕੇ ਤੋਂ ਬਾਅਦ ਗੋਲੀਆਂ ਵੀ ਚਲਾਈਆਂ ਗਈਆਂ। ਅਮੀਨ ਐਂਬੂਲੈਂਸ ਦੇ ਡਾਇਰੈਕਟਰ ਅਬਿਦ ਕਿਰਰ ਨੇ ਦੱਸਿਆ ਕਿ ਭੀੜ ਭਾੜ ਵਾਲੇ ਹੋਟਲ ਦੇ ਬਾਹਰ ਵਾਲੇ ਇਸ ਧਮਾਕੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਜਦੋਂ ਕਿ 5 ਹੋਰ ਪੱਟੜ ਹੋ ਗਏ ਸਨ। ਮ੍ਰਿਤਕਾਂ ਦੀ ਗਿਣਤੀ ਦਾ ਵਧਣ ਦਾ ਖਦਸ਼ਾ। ਐਂਡਰਿਊ ਸਟ੍ਰਾਸ ਨੇ ਅੱਜ ਸਟਾਰ ਬੱਲੇਬਾਜ਼ ਕੈਵਿਨ ਪੀਟਰਸਨ ਦੀ ਦਿਲੋਂ ਸ਼ਲਾਘਾ ਕਰਦੇ ਹੋਏ ਉਹਨਾਂ ਨੂੰ ਵਧੀਆ ਖਿਡਾਰੀ ਕਰਾਰ ਦਿੱਤਾ। ਸਟਾਰਸ ਅਤੇ ਪੀਟਰਸਨ ਵਿੱਚ ਇੱਕ ਸਮੇਂ 'ਤੇ ਮਤਭੇਦ ਰਹੇ ਸਨ ਪਰ ਉਹਨਾਂ ਨੇ ਸਭ ਕੁਝ ਭੁਲਾ ਕੇ
अपने पुराने साथी की तारीफ के भुल बन दिते, जिसने अपने करियर में 104 टैसट मैचों में 81 दौड़ा बनाने के नाल 4 एशेज सीरीज़ भी जीती है। स्टार्स ने कहा कि साढ़े विच मतभेद रहे हैं पर हुण वह गल बीत गई है, वह वधिया खिडारी सी ते मैं इंग्लैंड के जिन्हां खिडारियों के नाल खेडिया सी उन्हां विचों वह सर्वश्रेष्ठ सी। दक्षणी अफ्रीका विच जम्मे पीटरसन ने इंग्लैंड लई 47.8 दी औसत नाल कुछ 81 दौड़ा बनाईया सन ते इन्हां विच 23 सैकड़े ते 35 अर्ध सैकड़े शामिल सन। वनडे मैचों विच पीटरसन ने 136 पारियां विच 4440 दौड़ा बनाईया सन। वह 3 टैसट ते 12 वनडे मैचों विच इंग्लैंड दे कैप्टन रहे सन। पाकिस्तान की संसद मैंबर शहरी रहमान ने देश की संसद के उच्च सदन सैनेट विच विरोधी दी पहली महिला नेता चुने जाण नाल अज इतिहास रच दिता। 57 साल शहरी पाकिस्तान पीपल्स पार्टी नाल संबंध रखती है। वह 2011 तो 2013 विचाले अमेरिका विच पाकिस्तान की राजदूत रही है। उसनू 2015 विच सैनेट लई चुनिया गया सी ते उन्हां दी उम्मीदवारी नू पीपीपी मुखी बिलावल भुट्टो जरदारी ने मंजूरी दिती सी, जिन्हां ने इस वार फिर तो पहलां कहा सी कि पीपीपी एक वार फिर इतिहास रचन नू तैयार है। बिलावल भुट्टो की मृतक मां ते 2 वार प्रधानमंत्री रही बेनजीर भुट्टो 1990 के दहाके विच नैशनल असैम्बली विच 2 वार विरोधी दी नेता रही है ते शहरी ने 104 मैंबरी सदन विच 34 विरोधी सैनेटरां दा समर्थन हासिल किया सी, जिस तों बाद उन्हां नू विरोधी दी नेता ऐलान किया गया सी। उन्हां ने क्रिकेटर तों नेता बने इमरान खान ने नीत पाकिस्तान तहरीक इंसाफ पार्टी दी आजम सवाती नू हराया सी। सवाती नू छोटी पार्टी दा समर्थन मिलिया ते सिर्फ 19 वोट मिलिया। शहरी ने कहा कि मेरी पार्टी दी अगवाई ते विरोधी पार्टियां दा धन्नवाद। जिक्रयोग है कि सदन विच सत्ताधारी PLLN ते सहयोगी दलां ते 47 सैनेटर हन। गिनीज़ बुक ऑफ वर्ल्ड रिकॉर्ड विच हर महीने वक्-वक् तरह के नवे रिकॉर्ड दर्ज होंदे हन, बांदे ते टुटते हन। हुण तक तुसी कई अनोखे ते अजीबो गरीब रिकॉर्ड्स के बारे सुनिया होगा, पर इस 9 साल के बच्चे ने जो रिकॉर्ड बनाया वह तो होर भी ज़्यादा हैरान कर देन वाला। अमेरिका के फ्लोरिडा विच रहन वाले 9 साल सेवन वैड ने 1 मिनट विच 1080 वार ताड़ियां वजाउण दा रिकॉर्ड बनाया। इस तों पहलां इह रिकॉर्ड एली बिशप दा सी, जिसने 1 मिनट विच 1020 वार ताड़ियां वजाईयां सन। दिलचस्प गल इह है कि सेवन ने गिनीज़ बुक दे यूट्यूब चैनल ते मौजूद अली दी ताड़ियां वाली वीडियो नूं देख के 1 मिनट विच ही इस तरह नाल ताड़ियां वजाउणा सिख्या अते अंत विच उस रिकॉर्ड नूं तोड़ ही दित्ता। ऑटोमोटिव विवाद हल करन लई बनी सकारात्मकता नाल नाटा डील सिरे चढ़न की उम्मीद बजी। चीन उत्ते 50 बिलियन डॉलर के टैरिफ लाउन जा रहे ने ट्रंप। अमेरिका ने कैमिकल हथियारां दे माहिरां नूं ऐलान किया ग्लोबल अतवादी। डाटा लीक मामले विच जुकरबर्ग ने कबूली गलती, फेसबुक विच करांगे वड्डे बदलाव। सीरिया विच अतवादियों ने समझौते के तहत छड़े 13 फौजी। पाक सैनेट विच विरोधी की पहली महिला नेता बनी शहरी रहमान। यह सन अज दी खबर, नवीं ते ताज़ा खबर लैके मैं रश्ती फिर वापस आवांगी। तद तक तुसी देखते रहो सांझा टीवी। सत श्री अकाल।